हर एक इंसान अजकल भज दौड़ भरी जिंदगी दे विच अपनी सेहत का ध्यान रखना भूल चुका है। सो मैं थोड़े को जानना चाहवागी कि आखिरकार की कारण है कि जिन्हें चीज़ों वाल आप ध्यान नहीं दे पा रहे, सो इसका जो नतीजा है सानू देर जरा देखने मिलता है। जी बिल्कुल, मैं थोड़े नाल सहमत हाँ कि इस वेले बड़े विरले ही ने जिन्हों असी कहने कि 70 की उम्र तो अगां लगते ने। बहुत ज़्यादा केस ने जिहड़े असी देखते हैं कि 50 साल की उम्र में जदों ही वह पहुँचते ने उदों ही हार्ट अटैक्स हो जाने, पिठ की पीड़, जोड़ा की दर्द, गोडे, यानी हर चीज़ की कुछ ना कुछ किस्म की उन्होंने कोई ना कोई सेहत की अजिही चीज़ उन्होंने चिंबड़ जाती है। यानी स्पष्ट है कि तुहानू अपनी सेहत का ख्याल 18 वरे तो ही शुरू करना पड़ेगा। आम कुछ चीज़ा जो इस उम्रे दिखदियां ने उन्हें दिल का दौरा पै जाना, पर वो हुंदा जे कि कदों तो तुसी अपनी खुराक का ख्याल नहीं रख रहे, कदों तो तुसी अपना तनाव संभाल रहे हो, उन्हों लगातार चिंता विच ग्रस्त हो, हर दूजे नूं किसे ना किस्म दा रोग जरूर होया पिया जे, जिस विच भावें उन्हों किसे नूं साह दी तकलीफ होए, किसे नूं छाती च पीड़ होए, किसे दे पिठ या मोढे जिवें जकड़े जाने, कुछ हल्की बेहोशी, किसे नूं चक्कर आउणे, ये बहुत कुछ जे जिस विच मैसिव हार्ट अटैक तक, मौत तक, या फिर वो एंजाइना दी पीड़ नूं जरदे कुछ ना कुछ बीमारी लई फिरदे ने। एक होर सिक्खी जिहड़ी मैं दस्सदा, पीड़ कर दिंदी जे कई बार साढ़े फेफड़िया विच लहू दे चप्पे जम जांदे ने इस उम्र विच, तो वह भी काफ़ी खतरनाक ने। एकदम सिक्खी पीड़, साह तेज हो जाना, खंघ नाल लहू आउण लग जाना, या नीला पै जाना, लत्तां च पीड़, एकदम DVT जिन्हों असी कहने कि डीप वेन थ्रोम्बोसिस हो सकदियां ने, तो ये चीज़ां काफ़ी खतरनाक ने। सत श्री अकाल जी, सांझा टीवी देख रहे हो तुसी ते मैं हाँ तुहाडे नाल श्रोता राणा। सो अज दी इस खास पेशकश सांझी गलबात विच तुहाडा सारयां दा स्वागत है। सो अक्सर इस गलबात दे विच असी कुछ अहम मुद्दयां दे संबंधी गलबात करदे हां, कुछ अहम विषय दे संबंधी गलबात करदे हां। सो अज दा मुद्दा भी साडा बेहद अहम होण वाला है। अज असी गलबात करांगे कि आखिरकार 50 साल दी उम्र दे विच जाके सानू किहड़ियां किहड़ियां बीमारियां दे नाल जूझना पैंदा, आखिर की कारण है उहनां बीमारियां दे पिछे दा, और किस तरह सानू सेहतमंद रहना चाहीदा है ताकि सानू 50 साल की उम्र के जाके इन्ह बीमारियों तो निजात मिल सके। सो इन इसी विषय से अज असी गलबात करांगे। साढ़े नाल डॉक्टर हरशिंदर कौर जी जुड़ चुके हैं वधेरे जानकारी दे लई। सो सब तो पहले तो बहुत बहुत स्वागत करते हैं डॉक्टर हरशिंदर कौर जी का। सत श्री अकाल मैम। सत श्री अकाल, ते तुहाडे राही जिन्ने भी सुन वेख सकदे ने सारयां नूं निक्की फतेह। बिल्कुल मैम, हर एक इंसान अजकल भज दौड़ भरी जिंदगी दे विच अपनी सेहत का ध्यान रखना भुल चुका है सानू, और इसका नतीजा जिहड़ा है वह अगे तो अगे सानू वेखण नू मिलदा, जिवें 50 साल की उम्र दे विच जाके सानू इन्हां चीज़ों का जिहड़ा है नतीजा जिहड़ा भोगना पैंदा है। सो मैं थोड़े कोलों जानना चाहवागी कि आखिरकार की कारण है कि जिन्हां चीज़ों वाल आप ध्यान नहीं दे पा रहे, सो इसका जिहड़ा नतीजा है सानू देर जिहड़ा देखण नू मिलदा है। जी बिल्कुल, मैं थोड़े नाल सहमत हाँ कि इस वेले बड़े विरले ही ने जिन्हों असी कहने कि 70 की उम्र तो अगां लंघते ने। बहुत ज़्यादा केस ने जिहड़े असी देखते हैं कि 50 साल की उम्र में जदों ही वह पहुँचते ने उदों ही हार्ट अटैक्स हो जाने, पिठ की पीड़, जोड़ा की दर्द, गोडे, यानी हर चीज़ की कुछ ना कुछ किस्म की उन्होंने कोई ना कोई सेहत की अजिही चीज़ उन्होंने चिंबड़ जाती है। ਜਿਹੜੀ ਕੁਛ ਆਪਾਂ ਗੱਲਾਂ ਦੱਸਾਂਗੇ ਵੀ ਕਿਹੜੀਆਂ ਕਿਹੜੀਆਂ ਬਿਮਾਰੀਆਂ ਬਹੁਤ ਆਮ ਉਹਦੇ ਵਿੱਚ ਦਿਸਣ ਲੱਗਦੀਆਂ ਨੇ। ਕਾਰਨ ਇਹ ਹੁੰਦਾ ਜੇ ਕਿ ਆਪਾਂ ਪਹਿਲੇ ਸਮਿਆਂ ਵਿੱਚ ਜਦੋਂ ਜਵਾਨੀ ਦਾ ਸਮਾਂ ਹੁੰਦਾ, ਬਹੁਤਾ ਕੰਮ ਕਾਰ ਵਿੱਚ ਰੁੱਝਿਆ, ਆਪਾਂ ਆਪਣੀ ਸਿਹਤ ਦਾ ਜਾਂ ਆਪਣੇ ਸਰੀਰ ਦਾ ਬਹੁਤਾ ਖਿਆਲ ਰੱਖਦੇ ਹੀ ਨਹੀਂ, ਉਹਨੂੰ ਪਾਸੇ ਸੁੱਟ ਦਿੱਤਾ ਜਾਂਦਾ, ਤੇ ਉਹੀ ਸਾਡੇ ਸਾਹਮਣੇ ਫਿਰ ਜਦੋਂ ਆਪਾਂ ਪਹੁੰਚਦੇ ਹਾਂ 50 ਵਰਿਆਂ ਦੀ ਉਮਰ ਤੇ, ਉਦੋਂ ਉਹ ਸਭ ਕੁਛ ਜਦੋਂ ਦਿਸਦਾ, ਉਦੋਂ ਬਸ ਦਵਾਈਆਂ ਜੋਗੇ ਹੀ ਅਸੀਂ ਰਹਿ ਜਾਂਦੇ ਹਾਂ। ਉਦੋਂ ਅਸੀਂ ਕਹਿੰਦੇ ਹਾਂ ਜਦੋਂ ਕਿ ਹੁਣ ਕੁਛ ਜਾਦੂ ਟੂਣਾ ਹੋ ਜਾਏ, ਉਹ ਹੋ ਨਹੀਂ ਸਕਦਾ। ਯਾਨੀ ਸਪਸ਼ਟ ਹੈ ਕਿ ਤੁਹਾਨੂੰ ਆਪਣੀ ਸਿਹਤ ਦਾ ਖਿਆਲ 18 ਵਰੇ ਤੋਂ ਹੀ ਸ਼ੁਰੂ ਕਰਨਾ ਪਏਗਾ। ਆਮ ਕੁਝ ਚੀਜ਼ਾਂ ਜੋ ਇਸ ਉਮਰੇ ਦਿਖਦੀਆਂ ਨੇ, ਉਹਨੇ ਦਿਲ ਦਾ ਦੌਰਾ ਪੈ ਜਾਣਾ, ਜੋ ਕਿ ਲਗਭਗ 7,35,000 ਅੰਦਾਜ਼ਨ ਲਾਇਆ ਜਾ ਚੁੱਕਾ ਲੋਕ ਨੇ ਜੋ ਦੁਨੀਆ ਭਰ ਵਿੱਚ ਇਸ ਬਿਮਾਰੀ ਨਾਲ ਪੀੜਿਤ ਹੁੰਦੇ ਨੇ,
ਪਰ ਉਹ ਹੁੰਦਾ ਜੇ ਕਿ ਕਦੋਂ ਤੋਂ ਤੁਸੀਂ ਆਪਣੀ ਖੁਰਾਕ ਦਾ ਖਿਆਲ ਨਹੀਂ ਰੱਖ ਰਹੇ, ਕਦੋਂ ਤੋਂ ਤੁਸੀਂ ਆਪਣਾ ਤਣਾਅ ਸੰਭਾਲ ਰਹੇ ਹੋ, ਉਹਨੂੰ ਲਗਾਤਾਰ ਚਿੰਤਾ ਵਿੱਚ ਗ੍ਰਸਤ ਹੋ, ਕਿਉਂਕਿ ਇਹਦੇ ਵਿੱਚ ਅੰਦਾਜ਼ਨ ਜੋ ਲਾਇਆ ਗਿਆ ਇਸ ਵੇਲੇ ਵਿਸ਼ਵ ਪੱਧਰ ਤੇ ਵੀ ਕਿ ਹਰ ਦੂਜੇ ਬੰਦੇ ਨੂੰ, ਹੋਰ ਕਿ ਬਹੁਤ ਭਾਰੀ ਗਿਣਤੀ ਹੈ, ਕਿ ਹਰ ਦੂਜੇ ਨੂੰ ਕਿਸੇ ਨਾ ਕਿਸਮ ਦਾ ਰੋਗ ਜ਼ਰੂਰ ਹੋਇਆ ਪਿਆ, ਜੇ ਜਿਸ ਵਿੱਚ ਭਾਵੇਂ ਉਹਨੂੰ ਕਿਸੇ ਨੂੰ ਸਾਹ ਦੀ ਤਕਲੀਫ ਹੋਏ, ਕਿਸੇ ਨੂੰ ਛਾਤੀ 'ਚ ਪੀੜ ਹੋਏ, ਕਿਸੇ ਦੇ ਪਿੱਠ ਜਾਂ ਮੋਢੇ ਜਿਵੇਂ ਜਕੜੇ ਜਾਣੇ, ਕੁਛ ਹਲਕੀ ਬੇਹੋਸ਼ੀ, ਕਿਸੇ ਨੂੰ ਚੱਕਰ ਆਉਣੇ, ਇਹ ਬਹੁਤ ਕੁਛ ਜੇ ਜਿਸ ਵਿੱਚ ਮੈਸਿਵ ਹਾਰਟ ਅਟੈਕ ਤੱਕ, ਮੌਤ ਤੱਕ, ਜਾਂ ਫਿਰ ਉਹ ਐਂਜਾਈਨਾ ਦੀ ਪੀੜ ਨੂੰ ਜਰਦੇ ਕੁਛ ਨਾ ਕੁਛ ਬਿਮਾਰੀ ਲਈ ਫਿਰਦੇ ਨੇ। ਹੁਣ ਇਹਦੇ ਵਿੱਚ ਅਹਿਮ ਕਾਰਨ ਜੋ ਲੱਭੇ ਗਏ ਕਿ ਜੇ ਬੀੜੀ ਸਿਗਰਟ ਆਪਾਂ ਨਹੀਂ ਪੀਂਦੇ ਤਾਂ, ਜਾਂ ਫਿਰ ਚਿੰਤਾ ਘੱਟ ਕਰਦੇ ਹਾਂ, ਜਾਂ ਆਪਣੀ ਸਿਹਤ ਦਾ ਖਿਆਲ ਰੱਖਦੇ ਹਾਂ, ਕਸਰਤ ਰੈਗੂਲਰ ਕੀਤੀ ਹੋਵੇ, ਖੁਰਾਕ ਸੰਤੁਲਿਤ ਹੋਵੇ, ਤਾਂ ਇਸ ਚੀਜ਼ ਤੋਂ ਬਚਾਅ ਹੋ ਸਕਦਾ ਜੀ। ਇੰਜ ਇੱਕ ਪਾਸਾ ਮਾਰਿਆ ਜਾਣਾ, ਸਟ੍ਰੋਕ ਜਿਹਨੂੰ ਅਸੀਂ ਕਹਿੰਦੇ ਹਾਂ, ਵੀ ਯਾਨੀ ਮੂੰਹ ਦਾ ਇੱਕ ਪਾਸੇ ਦਾ ਟੇਢਾ ਹੋ ਜਾਣਾ, ਜਾਂ ਪਾਸਾ ਪੂਰਾ ਇੱਕ ਦਮ ਰੁਕ ਜਾਣਾ, ਕਮਜ਼ੋਰੀ ਮਹਿਸੂਸ ਹੋਣੀ, ਸੁੰਨ ਹੋ ਜਾਣਾ, ਬੋਲਣ 'ਚ ਦਿੱਕਤ ਆਉਣੀ, ਸਰੀਰ ਜਿਵੇਂ ਇੱਦਾਂ ਝੂਲਦਾ ਡਿੱਗਣ ਵਾਲੇ ਪਾਸੇ ਨੂੰ ਪੈ ਰਿਹਾ, ਤਾਂ ਉਹਦਾ ਮਤਲਬ ਹੁੰਦਾ ਕਿ ਤੁਹਾਡੇ ਦਿਮਾਗ ਵਿੱਚ ਕਿਸੇ ਥਾਂ ਤੇ ਰੋਕਾ ਪੈਣਾ ਸ਼ੁਰੂ ਹੋਇਆ। ਉਦੋਂ ਅਸਲ 'ਚ ਤੁਰੰਤ ਡਾਕਟਰੀ ਸਹਾਇਤਾ ਦੀ ਲੋੜ ਹੁੰਦੀ, ਜੇ ਜੋ ਕਿ ਸਾਡੇ ਆਮ ਤੌਰ ਤੇ ਲੋਕ ਪਛਾਣਦੇ ਨਹੀਂ, ਵੀਡੀਓ ਖਿੱਚਣ ਲੱਗ ਜਾਂਦੇ ਨੇ, ਫੋਟੋਆਂ ਖਿੱਚਣ ਲੱਗ ਜਾਂਦੇ ਨੇ, ਸੋ ਉਹ ਜੇ ਅਸੀਂ ਵੇਲੇ ਸਿਰ ਬਚਾ ਸਕੀਏ ਤਾਂ ਇਹ ਜਾਨਾਂ ਕੀਮਤੀ ਬਚਾਈਆਂ ਜਾ ਸਕਦੀਆਂ ਨੇ। ਪਰ ਇਹਦਾ ਮਤਲਬ ਹੈ ਕਿ ਤੁਸੀਂ ਪਹਿਲਾਂ ਤੋਂ ਹੀ ਜੇ ਘੱਟ ਥਿੰਦੇ ਦੀ ਖੁਰਾਕ ਖਾਂਦੇ ਹੋਈਏ, ਬਲੱਡ ਪ੍ਰੈਸ਼ਰ ਸਹੀ ਰੱਖੀਏ, ਕੋਲੇਸਟ੍ਰੋਲ ਦੀ ਮਾਤਰਾ ਸਹੀ ਹੋਵੇ, ਇਹੀ ਬੀੜੀ ਸਿਗਰਟ ਤੋਂ ਤੌਬਾ ਹੋਵੇ, ਤਾਂ ਇਹ ਚੀਜ਼ਾਂ ਜੋ ਰੈਗੂਲਰ ਕਸਰਤ ਨਾਲ ਸਾਡੀਆਂ ਠੀਕ ਅਸੀਂ ਆਪਣੇ ਆਪ ਨੂੰ ਰੱਖ ਸਕਦੇ ਹਾਂ। ਜੇ ਹੁਣ ਨਹੀਂ ਵੀ ਹੈ, ਹੋ ਚੁੱਕੀ ਹੈ ਬਿਮਾਰੀ, ਤਾਂ ਵੀ ਅੱਗੋਂ ਇਹ ਤਬਦੀਲੀ ਜ਼ਿੰਦਗੀ ਦੀ ਸਾਨੂੰ ਕਰਨੀ ਹੀ ਪੈਣੀ ਹੈ। ਇਸੇ ਤਰ੍ਹਾਂ ਹੀ ਇੱਕ ਐਨਿਊਰਿਜ਼ਮ ਹੁੰਦਾ ਜੇ ਕਿ ਸਿਰ ਦੇ ਅੰਦਰ ਨਸ ਹੁੰਦੀ, ਜੇ ਲਹੂ ਦੀਆਂ ਨਾੜੀਆਂ ਕਮਜ਼ੋਰ ਹੋਣ ਕਾਰਨ ਇੱਕ ਥਾਂ ਤੇ ਇੰਜ ਫੈਲ ਜਾਂਦੀਆਂ ਨੇ, ਉਹ ਇੱਕ ਤਰੀਕੇ ਗੁਬਾਰੇ ਵਾਂਗ ਲਹੂ ਦਾ ਜਿਵੇਂ ਉੱਥੇ ਇਕੱਠਾ ਹੋ ਜਾਂਦਾ, ਐਨਿਊਰਿਜ਼ਮ ਕਹਿੰਦੇ ਆ। ਇਹ ਅਚਾਨਕ ਫਟ ਜਾਣਾ, ਬੜੀ ਤਿੱਖੀ ਸਿਰ ਪੀੜ, ਯਾਨੀ ਬਰਦਾਸ਼ਤ ਨਾ ਹੋਣੀ, ਦਿਲ ਕੱਚਾ ਹੋਣ ਲੱਗ ਜਾਣਾ, ਉਲਟੀਆਂ ਲੱਗ ਜਾਣੀਆਂ, ਧੜਕਣ ਦਾ ਵਧਣਾ, ਪਾਸੇ ਦੀ ਕਮਜ਼ੋਰੀ, ਜੀਭ ਦਾ ਲਕਵਾ ਮਾਰਿਆ ਜਾਣਾ, ਇਸ ਤਰ੍ਹਾਂ ਦਾ ਬਹੁਤ ਕੁਝ ਵੇਖਣ ਨੂੰ ਮਿਲਦਾ। ਜੇ ਉਹ ਵੀ ਨਾੜੀਆਂ ਦੀ ਕਮਜ਼ੋਰੀ ਦਰਅਸਲ ਸਾਡੀਆਂ ਪਹਿਲਾਂ ਦੀਆਂ ਨਸਾਂ ਦੇ ਵਿੱਚ ਲਹੂ ਦੀਆਂ ਨਾੜੀਆਂ 'ਚ ਜੋ ਥਿੰਦਾ ਜੰਮ ਜਾਂਦਾ, ਪਲੇਕਸ ਹੋ ਜਾਂਦੇ ਨੇ, ਉਹਨਾਂ ਸਦਕਾ ਹੀ ਇਸ ਵੇਲੇ ਦਿਸਦਾ ਹੈ, ਯਾਨੀ ਨੀ ਜਵਾਨੀ ਵਿੱਚ ਹੀ ਤਰੀ ਗਈ ਹੁੰਦੀ ਜੇ, ਜੋ ਹੁਣ ਇਸ ਵੇਲੇ ਸਾਡੇ ਸਾਹਮਣੇ ਆਉਂਦੀ ਜੇ। ਇੰਜੀ ਪਿੱਤੇ ਦੀ ਪੱਥਰੀ ਬਹੁਤ ਕਾਮਨ ਜੇ ਇਸ ਉਮਰ 'ਚ ਆ ਕੇ, ਅਸੀਂ ਇਹਦਾ ਨਾਮ ਹੀ ਰੱਖਿਆ ਹੁੰਦਾ ਜੇ ਫੀਮੇਲ ਫੈਟੀ 40, ਯਾਨੀ 40 ਵਰਿਆਂ ਦੀ ਉਮਰ ਤੇ ਜੇ ਕੋਈ ਔਰਤ ਮੋਟਾਪੇ ਦਾ ਸ਼ਿਕਾਰ ਹੈ ਤਾਂ ਉਹਨੂੰ ਇਹ ਪਿੱਤੇ ਦੀ ਪੱਥਰੀ ਹੋਣੀ ਹੋਣੀ ਹੈ। ਤਾਂ ਉੱਥੇ ਵੀ ਇਹਦਾ ਮਤਲਬ ਹੈ ਜ਼ਿਆਦਾ ਥਿੰਦੇ ਵਾਲਾ ਖਾਣਾ ਜੇ ਮੋਟਾਪਾ ਤਾਂ ਹੀ ਹੋਈ ਜਾ ਰਿਹਾ, ਕਸਰਤ ਘੱਟ ਜੇ, ਤੇ ਫਿਰ ਇਹਦੇ ਨਾਲੋਂ ਨਾਲ ਕਈਆਂ ਨੂੰ ਸ਼ੱਕਰ ਰੋਗ ਵੀ ਹੁੰਦਾ ਜੇ, ਸੋ ਇਸੇ ਕਾਰਨ ਆਮ ਹੀ ਜੇ ਕਿ ਤੁਹਾਨੂੰ ਇਸ ਉਮਰੇ ਪਿੱਤੇ ਦੀ ਪੱਥਰੀ ਦਿਸ ਜਾਂਦੀ ਜੇ। ਹੁਣ ਇੰਜ ਹੀ ਪੈਨਕ੍ਰੀਆ ਦੀ ਸੋਜਿਸ਼ ਕਾਫੀ ਕਾਮਨ ਹੈ, ਜਿਸ ਵਿੱਚ ਪਿੱਤੇ ਦੀ ਪੱਥਰੀ ਜੇ ਇਲਾਜ ਵੇਲੇ ਸਿਰ ਨਾ ਕੀਤਾ ਗਿਆ ਹੋਵੇ ਤਾਂ ਵੀ ਉਸ ਕਾਰਨ ਪੈਨਕ੍ਰੀਆ 'ਚ ਸੋਜਿਸ਼ ਹੋ ਸਕਦੀ ਹੈ, ਜਾਂ ਫਿਰ ਜ਼ਿਆਦਾ ਸ਼ਰਾਬ ਪੀਂਦੇ ਹੋਣਾ, ਜਾਂ ਸਰੀਰ ਅੰਦਰ ਕੈਲਸ਼ੀਅਮ ਦਾ ਕਾਫੀ ਵਾਧਾ ਹੋ ਜਾਣਾ, ਟ੍ਰਾਈਗਲਿਸਰਾਈਡਸ ਦਾ ਵਧਣਾ, ਇਹ ਕਾਫੀ ਕੁਛ ਜੇ ਜਿਹੜੀ ਜਿਸ ਨਾਲ ਪੈਨਕ੍ਰੀਆ ਦੀ ਸੋਜਿਸ਼ ਹੋ ਸਕਦੀ ਹੈ। ਤਿੱਖੀ ਢਿੱਡ ਪੀੜ, ਬੁਖਾਰ, ਦਿਲ ਕੱਚਾ ਹੋਣਾ, ਉਲਟੀਆਂ, ਇਹਦੇ ਚ ਮੌਤ ਦਾ ਖਤਰਾ ਕਾਫੀ ਵੱਧ ਹੁੰਦਾ ਜੇ, ਕਿਉਂਕਿ ਇਹ ਬੜਾ ਡੈਲੀਕੇਟ ਜਿਹਾ ਗਲੈਂਡ ਹੈ ਜਿਹੜਾ ਇਸ ਉਮਰੇ ਸੰਭਲਦਾ ਨਹੀਂ, ਇੱਕਦਮ ਕੁਛ ਨਾ ਕੁਛ ਮਾੜਾ ਵਾਪਰ ਸਕਦਾ। ਇਸੇ ਉਮਰ 'ਚ ਦੇਖੋ, ਕਿਉਂਕਿ ਅਸੀਂ ਪਹਿਲਾਂ ਖੁਰਾਕ ਦਾ ਖਿਆਲ ਨਹੀਂ ਕੀਤਾ ਹੁੰਦਾ, ਜਿਸ 'ਚ ਕੈਲਸ਼ੀਅਮ ਦਾ ਘਾਟਾ, ਵਿਟਾਮਿਨ ਡੀ ਦਾ ਘਾਟਾ, ਸੋ ਉਸੇ ਕਾਰਨ ਹੱਡੀਆਂ ਦੀ ਹੌਲੀ ਹੌਲੀ ਕਮਜ਼ੋਰੀ ਹੋਣ ਲੱਗ ਪੈਂਦੀ ਹੈ, ਜਿਸ 'ਚ ਹੱਡੀਆਂ ਖੁਰਨ ਲੱਗ ਜਾਂਦੀਆਂ ਨੇ। ਸੋ ਥੋੜੀ ਬਹੁਤ ਹਲਕੀ ਸੱਟ ਵੀ ਲੱਗੇ ਜਾਂ ਜ਼ਿਆਦਾ ਭਾਰ ਹੀ ਥੋੜਾ ਜਿਹਾ ਚੁੱਕ ਲਓ ਤਾਂ ਇੱਕਦਮ ਹੱਡੀ ਤੜਕ ਸਕਦੀ ਹੈ, ਉਹ ਟੁੱਟ ਵੀ ਸਕਦੀ ਹੈ। ਸੋ ਇਹ ਵੀ ਕਈ ਕਿਸਮਾਂ ਦੀਆਂ ਦਵਾਈਆਂ ਡਾਕਟਰੀ ਸਲਾਹ ਨਾਲ ਜੇ ਲੈ ਲਈਆਂ ਜਾਣ ਤਾਂ ਸਾਡੀ ਹੱਡੀ ਜ਼ਿਆਦਾ ਦੇਰ ਤੱਕ ਤੰਦਰੁਸਤ ਰਹਿ ਸਕਦੀ ਹੈ, ਪਰ ਬਿਹਤਰ ਇਹੀ ਹੈ ਕਿ ਰੈਗੂਲਰ ਕਸਰਤ ਕੀਤੀ ਜਾਏ, ਖੁਰਾਕ ਸਹੀ ਲਈ ਜਾਵੇ।
ਹੁਣ ਇੱਕ ਹੋਰ ਅਹਿਮ ਚੀਜ਼ ਅੱਜ ਕੱਲ ਜੋ ਜਵਾਨ ਬੱਚਿਆਂ ਨੂੰ ਵੀ ਹੋਣੀ ਸ਼ੁਰੂ ਹੋ ਗਈ ਹੈ, ਪਰ ਚੱਕਰ ਆਉਣੇ ਇਸ ਉਮਰ ਵਿੱਚ ਕਾਫੀ ਆਮ ਦੇਖੇ ਜਾਂਦੇ ਨੇ, ਜਿਸ ਨਾਲ ਜਾਂ ਤਾਂ ਕੰਨ ਦੇ ਅੰਦਰਲੇ ਹਿੱਸੇ ਦੀ ਕੋਈ ਗੜਬੜੀ ਕਾਰਨ ਉਸ ਕਾਰਨ ਵੀ, ਜਾਂ ਫਿਰ ਸਿਰ ਅੰਦਰ ਜਿਹੜਾ ਲਹੂ ਦਾ ਦੌਰਾ ਹੈ ਉਹਦੇ ਵਿੱਚ ਕੁਝ ਗੜਬੜੀ ਹੋ ਜਾਣ ਕਾਰਨ ਵੀ ਚੱਕਰ ਆ ਸਕਦੇ ਨੇ। ਗਰਦਨ ਵਿੱਚ ਅਕੜਾਓ ਜਿਸ ਕਾਰਨ ਜਿਹੜੀ ਇਸ ਦੀ ਹੱਡੀ ਗਰਦਨ ਦੀ ਜੇ ਰੀੜ ਦੀ ਹੱਡੀ ਦੇ ਵਿੱਚ ਵੀ ਅਕੜਾਓ ਹੋਇਆ ਹੋਵੇ ਤਾਂ ਵੀ ਨਸਾਂ ਕਈ ਵਾਰ ਦੱਬ ਜਾਂਦੀਆਂ ਨੇ। ਸੋ ਜੀ ਇਹ ਵੀ ਕੁਝ ਕਿਸਮਾਂ ਦੀਆਂ ਕਸਰਤਾਂ ਨੇ, ਜੇ ਅਸੀਂ ਰੈਗੂਲਰ ਸਿੱਖ ਲਈਏ ਤਾਂ ਉਸ ਤੋਂ ਬਾਅਦ ਵੀ ਜੇ ਕਰਨੀਆਂ ਸ਼ੁਰੂ ਕਰੋ ਤਾਂ ਇਹਨਾਂ ਚੀਜ਼ਾਂ ਤੋਂ ਆਰਾਮ ਮਿਲ ਸਕਦਾ ਹੈ। ਯਾਨੀ ਰੀੜ ਦੀ ਹੱਡੀ ਨੂੰ ਜਾਂ ਤੁਸੀਂ ਬੈਕ ਐਕਸਰਸਾਈਜ਼ ਆਪਣੇ ਸਰੀਰ ਦੀ ਲਚਕ ਬਰਕਰਾਰ ਰੱਖਣ ਲਈ ਜ਼ਰੂਰੀ ਹੈ ਕਿ ਤੁਸੀਂ ਰੈਗੂਲਰ ਐਕਸਰਸਾਈਜ਼ ਯਾਨੀ ਇਸ ਤਰ੍ਹਾਂ ਪਾਸੇ ਵੱਲ ਨੂੰ ਮੂਵ ਕਰਨੀ ਰੀੜ ਦੀ ਹੱਡੀ, ਅੱਗੇ ਜਾਂ ਪਿੱਛੇ ਨੂੰ ਏਦਾਂ ਘੁੰਮਣਾ, ਫਿਰ ਇਸ ਤਰ੍ਹਾਂ ਪੂਰਾ ਸਰਕਲ ਨਾਲ ਘੁਮਾਉਣਾ, ਇਸ ਤਰ੍ਹਾਂ ਰੀੜ ਦੀ ਹੱਡੀ ਦੀ ਕਸਰਤ ਬਹੁਤ ਜ਼ਰੂਰੀ ਹੁੰਦੀ ਜੇ। ਜੀ ਹੁਣ ਇਸ ਉਮਰ ਵਿੱਚ ਇੱਕ ਹੋਰ ਖਤਰਾ ਹੁੰਦਾ ਜੇ, ਜਿਸ 'ਚ ਰੈਟੀਨਲ ਡਿਟੈਚਮੈਂਟ ਹੋਣ ਦਾ, ਕਿ ਇੱਕਦਮ ਪਰਤ ਉਖੜਨ ਲੱਗ ਜਾਣੀ, ਤੁਹਾਨੂੰ ਲਿਸ਼ਕਦੀਆਂ ਲਾਈਟਾਂ ਦਿਸਣੀਆਂ, ਦਾਣੇ ਤੈਰਦੇ ਅੱਖਾਂ ਅੱਗੇ ਦਿਸਣੇ, ਇਹਦੇ ਨਾਲ ਸਦੀਵੀ ਨਜ਼ਰ ਦਾ ਨੁਕਸਾਨ ਹੋ ਸਕਦਾ ਜੇ, ਜਾਂ ਫਿਰ ਸਹੀ ਖੁਰਾਕ ਨਾ ਹੋਣ ਕਾਰਨ ਮੈਕੂਲਰ ਡੀਜਨਰੇਸ਼ਨ ਯਾਨੀ ਅੱਖ ਦੀ ਅੰਦਰਲੀ ਪਰਤ ਦਾ ਸੁੱਕਣਾ ਵੀ ਇਸ ਉਮਰ ਵਿੱਚ ਸ਼ੁਰੂ ਹੋ ਜਾਂਦਾ ਜੇ, ਜੋ ਪੂਰੀ ਤਰ੍ਹਾਂ ਨਜ਼ਰ ਇਹਦੇ ਨਾਲ ਜਾ ਸਕਦੀ ਹੈ। ਇੰਜੀ ਕਾਲਾ ਮੋਤੀਆ, ਚਿੱਟਾ ਮੋਤੀਆ, ਜੇ ਜ਼ਿਆਦਾ ਦੇਰ ਤੁਸੀਂ ਉਹਨੂੰ ਨਾ ਵੇਲੇ ਸਿਰ ਦਾ ਆਪਰੇਸ਼ਨ ਕੀਤਾ ਜਾਏ ਤਾਂ ਵੀ ਇਹ ਖਤਰਨਾਕ ਹੋ ਸਕਦਾ ਜੇ। ਫਿਰ ਜਿਸ ਦੀ ਕਾਫੀ ਨਜ਼ਰ ਨੇੜੇ ਦੀ ਜ਼ਿਆਦਾ ਕਮਜ਼ੋਰ ਹੋਵੇ ਉਹਨਾਂ ਦੇ ਵੀ ਇਸ ਉਮਰ ਵਿੱਚ ਕਾਫੀ ਪ੍ਰੋਬਲਮ ਸ਼ੁਰੂ ਹੋ ਸਕਦੀਆਂ ਹੁੰਦੀਆਂ ਨੇ। ਹੁਣ ਜੇ ਗੁਰਦੇ ਦੀ ਗੱਲ ਕਰੀਏ ਤਾਂ ਉਹਦੀਆਂ ਪੱਥਰੀਆਂ ਵੀ ਯਾਨੀ ਉਹਦੇ ਵਿੱਚ ਕੈਲਸ਼ੀਅਮ ਦਾ ਜੰਮਣਾ, ਲੋੜੋਂ ਵੱਧ ਗਈ ਕੈਲਸ਼ੀਅਮ ਖਾਈ ਜਾਂਦੇ ਨੇ, ਬੇਲੋੜੀਆਂ ਦਵਾਈਆਂ ਉਹ ਕਈ ਵਾਰ ਨੁਕਸਾਨ ਵੀ ਕਰ ਜਾਂਦੀਆਂ ਨੇ। ਸੋ ਜੇ ਬਰੀਕ ਪੱਥਰੀਆਂ ਹੋਣ ਤੋਂ ਬਾਹਰ ਨਿਕਲ ਸਕਦੀਆਂ ਨੇ, ਪਰ ਜੇ ਵੱਡੀਆਂ ਹੋਣ ਤਾਂ ਕਾਫੀ ਤਿੱਖੀ ਪੀੜ ਕਰਦੀਆਂ ਨੇ। ਸੋ ਪਾਣੀ ਆਮ ਤੌਰ ਤੇ ਅਸੀਂ ਐਡਵਾਈਸ ਕਰਦੇ ਹਾਂ ਕਿ ਜਦੋਂ ਉਮਰ ਦਾ ਵਾਧਾ ਹੋਵੇ ਪਾਣੀ ਜ਼ਰੂਰ ਰੈਗੂਲਰ ਤੁਹਾਨੂੰ 8 ਗਲਾਸ ਰੋਜ਼ ਦੇ ਪੀਣੇ ਚਾਹੀਦੇ ਨੇ ਤਾਂ ਕਿ ਜਿਹੜੀ ਤੁਹਾਡੀ ਪਾਣੀ ਦੀ ਕਮੀ ਸਰੀਰ ਅੰਦਰ ਨਾ ਰਹੇ। ਹੁਣ ਇਸ ਉਮਰ ਵਿੱਚ ਕਿਵੇਂ ਇਮਿਊਨਿਟੀ ਸਾਡੀ ਡਾਊਨ ਹੋਣੀ ਸ਼ੁਰੂ ਹੁੰਦੀ ਜੇ ਤਾਂ ਸਾਨੂੰ ਇਸ ਵੇਲੇ ਇੱਕ ਨਿਊਮੋਕੋਕਲ ਨਿਮੋਨੀਆ ਹੋਣ ਦਾ ਖਤਰਾ ਵੱਧ ਜਾਂਦਾ ਹੈ, ਜੋ ਜਾਨਲੇਵਾ ਸਾਬਤ ਹੋ ਸਕਦਾ ਜੇ, ਕਿਉਂਕਿ ਆਮ ਤੌਰ ਤੇ ਅਸੀਂ ਹੁਣ ਐਡਵਾਈਸ ਇਸੇ ਲਈ ਦੁਨੀਆ ਭਰ 'ਚ ਕੀਤਾ ਜਾਣ ਲੱਗ ਗਿਆ ਕਿ ਜੇ ਤੁਹਾਡੀ ਉਮਰ 65 ਸਾਲ ਦੇ ਨੇੜੇ ਪਹੁੰਚ ਚੁੱਕੀ ਹੈ ਤਾਂ ਨਿਊਮੋਕੋਕਲ ਵੈਕਸੀਨ ਕੰਪਲਸਰੀ ਹੈ, ਜ਼ਰੂਰ ਲਵਾ ਲੈਣਾ ਚਾਹੀਦਾ ਹੈ। ਕਾਰਨ ਇਹ ਕਿ ਇਹਦੇ ਨਾਲ ਬਹੁਤ ਜ਼ਿਆਦਾ ਮੌਤਾਂ ਹੋਣੀਆਂ ਸ਼ੁਰੂ ਹੋਈਆਂ ਸੀ, ਜਿਸ ਕਾਰਨ ਇਹ ਐਡਵਾਈਸ ਕੀਤਾ ਜਾ ਰਿਹਾ ਹੈ। ਹੁਣ ਇੰਜੀ ਸਾਡੀ ਜਿਹੜੀ ਰੀੜ ਦੀ ਹੱਡੀ ਹੁੰਦੀ ਜੇ ਉਹਦੇ ਭੀੜਾ ਹੋਣਾ ਯਾਨੀ ਉਹ ਬਰੀਕ ਸਟੀਨੋਸਿਸ ਜਿਹਨੂੰ ਅਸੀਂ ਕਹਿ ਦਿੰਦੇ ਹਾਂ ਹੋ ਜਾਵੇ ਤਾਂ ਬਹੁਤ ਜ਼ਿਆਦਾ ਖਤਰਨਾਕ ਇੱਕ ਤਰੀਕੇ ਹੋ ਜਾਂਦੀ ਜੇ, ਕਿਉਂਕਿ ਉਹਦੇ ਨਾਲ ਨਸਾਂ ਦੱਬ ਜਾਂਦੀਆਂ, ਬੇਇੰਤਹਾ ਤਿੱਖੀ ਪੀੜ ਹੁੰਦੀ ਜੇ, ਨਿਰੀਆਂ ਦਵਾਈਆਂ ਨਸ਼ੇ ਦੇ ਟੀਕਿਆਂ ਜੋਗਾ ਹੀ ਬੰਦਾ ਰਹਿ ਜਾਂਦਾ, ਕਈ ਵਾਰ ਬਾਂਹ ਜਾਂ ਲੱਤ ਦੀ ਕਮਜ਼ੋਰੀ ਵੀ ਹੋ ਜਾਂਦੀ ਜੇ, ਤੁਸੀਂ ਸੁੰਨ ਰਹਿਣ ਲੱਗ ਜਾਂਦੇ ਨੇ। ਸੋ ਆਪਰੇਸ਼ਨ ਜਾਂ ਕੁਝ ਦਵਾਈਆਂ ਜਾਂ ਕੁਝ ਕਸਰਤ ਇਹਨਾਂ ਲਈ ਅਹਿਮ ਨੇ ਜਿਹੜੀਆਂ ਕਰਨੀਆਂ ਹੀ ਪੈਂਦੀਆਂ ਨੇ। ਇੰਜੀ ਜੇ ਸ਼ਰਾਬ ਜਾਂ ਮੀਟ ਬਹੁਤ ਜ਼ਿਆਦਾ ਖਾਂਦੇ ਹੋਵੋ ਤਾਂ ਬੰਦਿਆਂ ਵਿੱਚ ਖਾਸ ਤੌਰ ਤੇ ਯੂਰਿਕ ਐਸਿਡ ਦੇ ਵਾਧੇ ਸਦਕਾ ਗਠੀਏ ਦਾ ਰੋਗ ਵੀ ਦੇਖਿਆ ਗਿਆ ਜੇ, ਜੋ ਇਸ ਉਮਰ 'ਚ ਕਾਫੀ ਆਮ ਹੋ ਜਾਂਦਾ ਜੇ, ਤਾਂ ਉਹਦੇ ਵਿੱਚ ਵੀ ਧਿਆਨ ਰੱਖਣ ਦੀ ਲੋੜ ਹੈ ਕਿ ਸਾਨੂੰ ਸ਼ਰਾਬ ਦੇ ਵਿੱਚ ਜਿਹੜੇ ਬੰਦੇ ਪੀ ਰਹੇ ਨੇ ਉਹਨਾਂ ਨੂੰ ਘੱਟ ਕਰਨਾ ਹੀ ਪਏਗਾ। ਤਾਂ ਇਹ ਵੀ ਤੁਹਾਨੂੰ ਕੁਝ ਕਿਸਮ ਦੀਆਂ ਜਿਹੜੀਆਂ ਬਲੱਡ ਪ੍ਰੈਸ਼ਰ ਦੀਆਂ ਦਵਾਈਆਂ ਉਹ ਵੀ ਨੁਕਸਾਨ ਇੰਜ ਕਰ ਸਕਦੀਆਂ ਨੇ, ਸੋ ਡਾਕਟਰੀ ਸਲਾਹ ਤੁਰੰਤ ਲੈ ਲੈਣੀ ਚਾਹੀਦੀ ਹੈ। ਵੇਖੀ ਜਾਂਦੀ ਹੈ ਕਿ ਇਸ ਸਾਲ ਦੀ ਉਮਰ ਵਿੱਚ ਸਾਨੂੰ ਖਾਣ ਪੀਣ ਦਾ ਆਪਣਾ ਬੇਹੱਦ ਧਿਆਨ ਰੱਖਣਾ ਪੈਂਦਾ ਹੈ। ਸੋ ਕਿਹੜੀਆਂ ਚੀਜ਼ਾਂ ਤੋਂ ਸਾਨੂੰ ਪਰਹੇਜ਼ ਕਰਨਾ ਚਾਹੀਦਾ ਹੈ ਤੇ ਕਿਹੜੀਆਂ ਚੀਜ਼ਾਂ ਸਾਨੂੰ ਖਾਣੀਆਂ ਚਾਹੀਦੀਆਂ ਨੇ? ਜੀ ਬਿਲਕੁਲ। ਇੱਕ ਹੋਰ ਤਿੱਖੀ ਜਿਹੜੀ ਮੈਂ ਦੱਸਦਿਆਂ ਪੀੜ ਕਰ ਦਿੰਦੀ ਜੇ, ਕਈ ਵਾਰ ਸਾਡੇ ਫੇਫੜਿਆਂ ਵਿੱਚ ਲਹੂ ਦੇ ਚੱਪੇ ਜੰਮ ਜਾਂਦੇ ਨੇ ਇਸ ਉਮਰ ਵਿੱਚ, ਸੋ ਉਹ ਵੀ ਕਾਫੀ ਖਤਰਨਾਕ ਨੇ। ਇੱਕਦਮ ਤਿੱਖੀ ਪੀੜ, ਸਾਹ ਤੇਜ਼ ਹੋ ਜਾਣਾ, ਖੰਘ ਨਾਲ ਲਹੂ ਆਉਣ ਲੱਗ ਜਾਣਾ, ਜਾਂ ਨੀਲਾ ਪੈ ਜਾਣਾ, ਲੱਤਾਂ 'ਚ ਪੀੜ, ਇੱਕਦਮ ਡੀਵੀਟੀ ਜਿਹਨੂੰ ਅਸੀਂ ਕਹਿੰਦੇ ਹਾਂ ਕਿ ਡੀਪ ਵੇਨ ਥ੍ਰੋਮਬੋਸਿਸ ਹੋ ਸਕਦੀਆਂ ਨੇ, ਸੋ ਇਹ ਚੀਜ਼ਾਂ ਕਾਫੀ ਖਤਰਨਾਕ ਨੇ। ਇਸੇ ਲਈ ਇਸ ਉਮਰ ਵਿੱਚ ਜਦੋਂ ਜਹਾਜ਼ 'ਚ ਖਾਸ ਤੌਰ ਤੇ ਜੇ ਕਿਸੇ ਨੇ ਟਰੈਵਲ ਕਰਨਾ ਹੈ ਤਾਂ ਅਸੀਂ ਕਹਿੰਦੇ ਹਾਂ ਕਿ ਉਹਨੂੰ ਲੱਤਾਂ ਹਿਲਾਉਂਦੇ ਰਹਿਣਾ ਚਾਹੀਦਾ ਜਾਂ ਵਿੱਚੋਂ ਉੱਠ ਕੇ ਤੁਰ ਲੈਣਾ ਚਾਹੀਦਾ,
क्योंकि लगातार लत्तां लमका के इत्थे बैठना खतरनाक हो सकता है जी, क्योंकि वो लत्तां च लहू जम के सीधा फिर फेफड़िया विच पहुंच सकता है, जो खतरनाक हो सकता है। सो बचण लई पहली तो इंपॉर्टेंट चीज जो मैं कहा सी कि कसरत तां हर हाल करनी ही पैनी है, इस तो कोई बचार नहीं। जिथे पठिया विच खिच जरूरी तुहानू पानी चाहीदी है, मिसाल वजो जे तुसी कोई अजकल मिलदे ने बाजार विच जिहड़े वड्डे वड्डे प्लास्टिक दे रिंग्स, जिन्हां नू इलास्टिक रिंग्स, जिन्हां नू तुसी खिच पा के इस तरह यानी अपने मोढ़े नू भी जे तुसी ओ इस तरह परे नू करके खिचनी है, या फिर तुसी बाहां दी इस तरीके दी अगां पिछां दी मूवमेंट इस तरह दा, और इसे तरह पैरां दे थल्ले रख के तुसी इंज हत्थां नाल उपर उहनूं इस तरह चकोगे, तां ओह तुहाडी हर मसल जिहड़ी है ओहदी पठिआं दी खिच, उहनां दी शरीर दे विच लचक, ते नाल तुसी जे कोशिश कीती जाए कि हल्का दौड़ना, तेज तुरना, साइकिल चलाउणा, तैरना, ये एक रूटीन बनाउण दी लोड़ है छोटी उम्र तों ही। यानी जे तुसी छोटी उम्र चो बचपन तो ही रेगुलर कसरत कर रहे हो तो इन्हां बीमारियों तो बच जाते हो, पर जे हुण इस उम्र विच भी शुरू किया तो पहले ही दिन दौड़ना नहीं चाहिए, पर हौली हौली 10 मिनट जिवें तुसी कसरत कीती, फिर अगले दिन होर 12 मिनट, फिर अगों 14 मिनट करद्या, ये बहुत अहम जे। पर इको ही वाले जे कदे नहीं कीती, एकदम जे झुकोगे तो रीढ़ की हड्डी काफी डैमेज हो सकती जे। सो हौली हौली तुसी मूवमेंट्स दे नाल, जिवें ਤੁਹਾਡਾ ਮੋਢਾ ਜੇ ਅੜ ਚੁੱਕਾ ਹੈ ਤਾਂ ਤੁਸੀਂ ਕੰਧ ਦੇ ਨਾਲ ਇਸ ਤਰ੍ਹਾਂ ਹੱਥ ਰੱਖ ਕੇ ਹੌਲੀ ਹੌਲੀ ਇਸ ਤਰ੍ਹਾਂ ਉੱਪਰ ਨੂੰ ਲਿਫਟ ਕਰਕੇ ਇਸ ਤਰ੍ਹਾਂ, ਤਾਂ ਕਿ ਤੁਹਾਡੇ ਉਹ ਮੋਢੇ ਦੀ ਹੌਲੀ ਹੌਲੀ ਖਿੱਚ ਜਿਹੜੀ ਉਹ ਘਟੇਗੀ। ਸੋ ਇਹ ਚੀਜ਼ਾਂ ਜ਼ਰੂਰੀ ਨੇ। ਇਹਦੇ ਨਾਲ ਇਹ ਵੀ ਇੰਪੋਰਟੈਂਟ ਹੈ ਕਿ ਜੇ ਦਿਲ ਦੇ ਰੋਗ ਹੋ ਚੁੱਕੇ ਨੇ, ਜਾਂ ਬਲੱਡ ਪ੍ਰੈਸ਼ਰ ਹੈ, ਜਾਂ ਸ਼ੱਕਰ ਰੋਗ ਹੈ, ਕਿਸੇ ਪਾਸੇ ਦੀ ਕਮਜ਼ੋਰੀ ਹੈ, ਤੁਹਾਨੂੰ ਭੁੱਲਣ ਦੀ ਬਿਮਾਰੀ ਹੋ ਚੁੱਕੀ ਹੈ, ਹੱਡੀਆਂ ਦਾ ਖੁਰਨਾ ਸ਼ੁਰੂ ਹੋਇਆ ਹੈ, ਇਹ ਸਾਰੀਆਂ ਚੀਜ਼ਾਂ ਹੀ ਜਿੱਥੇ ਇੱਕ ਮੈਡੀਕਲ ਟ੍ਰੀਟਮੈਂਟ ਦੀ ਲੋੜ ਹੈ, ਉੱਥੇ ਖੁਰਾਕ ਦਾ ਬਹੁਤ ਖਿਆਲ ਰੱਖਣ ਦੀ ਲੋੜ ਹੈ, ਉਸੇ ਥਾਂ ਤੇ ਇਹ ਸਾਰੀਆਂ ਚੀਜ਼ਾਂ ਤਾਜ਼ੀ ਹਵਾ ਵਿੱਚ ਜਦੋਂ ਕਸਰਤ ਕਰਨ ਲਈ ਨਿਕਲਦੇ ਆ ਉਹਨਾਂ ਤੇ ਬਹੁਤ ਫਰਕ ਪਾਉਂਦੀਆਂ ਨੇ। ਇਸ ਉਮਰ ਵਿੱਚ ਤੁਸੀਂ ਜੇ ਬੁਝਾਰਤਾਂ ਬੁੱਝਣ ਵਾਲੇ ਪਾਸੇ, ਕੋਈ ਨਵੀਂ ਚੀਜ਼ ਸਿੱਖਣ ਵਾਲੇ ਪਾਸੇ, ਇਸ ਪਾਸੇ ਜੇ ਲੱਗ ਜਾਈਏ ਤਾਂ ਡਿਪਰੈਸ਼ਨ ਜੋ ਬਹੁਤ ਕਾਮਨ ਹੈ ਇਸ ਮੌਕੇ ਤੇ, ਈਵਨ ਸੁਈਸਾਈਡਲ ਅਟੈਂਪਟਸ ਦੇਖੀਆਂ ਗਈਆਂ ਨੇ, ਉਹ ਸਾਰੀਆਂ ਚੀਜ਼ਾਂ ਨੂੰ ਹੀ ਫਰਕ ਪੈਂਦਾ ਹੈ। ਪਰ ਭਾਰ ਤੇ ਹਰ ਹਾਲ ਘਟਾਉਣਾ ਹੀ ਪੈਣਾ। ਸੋ ਕਿਹਾ ਜਾਂਦਾ ਹੈ ਕਿ 200 ਕੈਲਰੀਜ਼ ਹਰ ਰੋਜ਼ ਦੀਆਂ ਘੱਟ ਖਾਧੀਆਂ ਜਾਣ, ਜਿੰਨੀ ਭੁੱਖ ਲੱਗੀ ਉਸ ਤੋਂ ਘੱਟ ਖਾਧਾ ਜਾਏ ਤਾਂ ਬਿਹਤਰ ਹੈ, ਕਿਉਂਕਿ ਜੋੜ ਜਿਹੜੇ ਹੁੰਦੇ ਨੇ ਉਹ ਹੱਦੋਂ ਵੱਧ ਭਾਰ ਬਹੁਤਾ ਨਹੀਂ ਸਹਾਰ ਸਕਦੇ। ਸੋ ਜੋੜਾਂ ਦੀ ਇਸ ਵੇਲੇ ਜੋ ਪ੍ਰੋਬਲਮ ਸ਼ੁਰੂ ਹੋ ਜਾਂਦੀ ਹੈ। ਸੋ ਇਸੇ ਇੱਕ ਹੋਰ ਅਹਿਮ ਚੀਜ਼ ਜੀ ਕਿ ਜਿਹੜੇ ਬੂਟ ਪਾ ਕੇ ਕਸਰਤ ਕਰਨੀ ਆ ਉਹ ਇਹੋ ਜਿਹੇ ਹੋਣੇ ਚਾਹੀਦੇ ਨੇ ਜਿਹੜੇ ਫਿਸਲਣ ਨਾ, ਯਾਨੀ ਕਿੱਡ ਨਾ ਕਰਨ, ਉਹੀ ਜੇ ਥੱਲੇ ਵਾਲੇ ਬੂਟ ਲੈਣੇ ਚਾਹੀਦੇ ਨੇ, ਕਿਉਂਕਿ ਇੱਕ ਵਾਰ ਇਸ ਉਮਰ ਵਿੱਚ ਡਿੱਗਣਾ ਕਈ ਵਾਰ ਤੁਹਾਡੀ ਚੂਲੇ ਦੀ ਹੱਡੀ ਜੋ ਟੁੱਟ ਜਾਂਦੀ ਜੇ ਬਹੁਤ ਖਤਰਨਾਕ ਹੋ ਜਾਂਦੀ ਹੈ, ਨੇਰੇ ਮੰਜੇ ਉੱਤੇ ਹੀ ਪਾ ਦਿੰਦੀ ਜੇ। ਸੋ ਇਸੇ ਲਈ ਕੋਸ਼ਿਸ਼ ਕਰੋ ਵੀ ਸੜਕ ਉੱਤੇ ਦੌੜਨ ਨਾਲੋਂ ਘਾਹ ਤੇ ਜਾਂ ਕੱਚੀ ਜਿੱਥੇ ਮਿੱਟੀ ਆ ਉੱਥੇ, ਪਰ ਬੂਟ ਉਹ ਹੋਣੇ ਚਾਹੀਦੇ ਨੇ ਜਿਹੜੇ ਤਿਲਕਣਾ। ਲੱਗੇਗਾ ਤੁਹਾਨੂੰ ਅਜੀਬ, ਪਰ ਇਸ ਉਮਰ ਵਿੱਚ ਨੱਚਣ ਦੀ ਕਸਰਤ, ਇੰਨੀਆਂ ਖੋਜਾਂ ਹੋ ਚੁੱਕੀਆਂ ਨੇ, ਆਪਾਂ ਕੋਲ ਸਮਾਂ ਨਹੀਂ ਕਿ ਉਹਦੀ ਡਿਟੇਲ ਦੱਸ ਸਕੀਏ, ਪਰ ਉਹ ਨੱਚਣ ਦੇ ਨਾਲ ਜਿੱਥੇ ਸਰੀਰ 'ਚ ਲਚਕ ਵੱਧਦੀ ਏ, ਦਿਮਾਗ ਵੱਲ ਜਾਂਦਾ, ਲਹੂ ਵੱਧਦਾ, ਦਿਲ ਤਗੜਾ ਹੁੰਦਾ, ਮਨ ਸ਼ਾਂਤ ਹੁੰਦਾ, ਇਕਾਗਰਤਾ ਹੁੰਦੀ ਜੇ, ਸਾਰਾ ਕੁਛ ਦਿਲੋ ਦਿਮਾਗ ਚੁਸਤ ਦਰੁਸਤ ਜੋ ਹੁੰਦਾ ਜੇ, ਉਹ ਜ਼ਰੂਰੀ ਜੇ। ਸੋ ਇਸੇ ਲਈ ਕਿਹਾ ਜਾਂਦਾ ਹੈ ਕਿ ਭਾਵੇਂ ਕਿਸੇ ਢੰਗ ਦਾ ਤੁਹਾਨੂੰ ਆਉਂਦਾ ਹੋਵੇ, ਕਿਸੇ ਹੀ ਗਾਣੇ ਤੇ ਕਿਸੇ ਤਰ੍ਹਾਂ ਕੋਸ਼ਿਸ਼ ਕੀਤੀ ਜਾਵੇ ਕਿ ਰੋਜ਼ ਦਾ 15 ਮਿੰਟ ਥਿਰਕਣਾ ਜ਼ਰੂਰੀ ਜੇ, ਬਹੁਤ ਜ਼ਿਆਦਾ ਵਧੀਆ ਕਸਰਤ ਹੈ। ਜੇ ਕੋਈ ਚੰਗੀ ਕਸਰਤ ਪਹਿਲਾਂ ਤੋਂ ਕਰ ਰਿਹਾ ਤਾਂ ਉਹਦੇ ਲਈ ਰੋਜ਼ ਦਾ 5 ਮੀਲ ਤੁਰਨਾ ਜਾਂ 10,000 ਕਦਮ ਇਹ ਤਾਜ਼ੀ ਹਵਾ ਵਿੱਚ ਸੈਰ ਕਰਨਾ ਉਹਨਾਂ ਲਈ ਤਾਂ ਬਹੁਤ ਹੀ ਵਧੀਆ ਜੇ। ਦਿਲ ਦੀਆਂ ਨਾੜੀਆਂ ਨਵੀਆਂ ਬਣ ਜਾਂਦੀਆਂ ਨੇ, ਹਾਰਟ ਅਟੈਕਸ ਤੋਂ ਬਚ ਸਕਦੇ ਨੇ, ਬਹੁਤ ਸਾਰੇ ਰੋਗਾਂ ਤੋਂ ਬਚ ਸਕਦੇ ਨੇ। ਪਰ ਜੇ ਬਾਈ ਚਾਂਸ ਤੁਹਾਨੂੰ ਕੁਛ ਇਹੋ ਜਿਹੀ ਦਿੱਕਤ ਹੈ, ਤੁਰਿਆ ਨਹੀਂ ਜਾ ਰਿਹਾ, ਜਾਂ ਤੁਹਾਨੂੰ ਆਪਣੇ ਆਪ ਨੂੰ ਕਮਜ਼ੋਰੀ ਮਹਿਸੂਸ ਹੁੰਦੀ ਹੈ ਕਿ ਮੈਂ ਡਿੱਗ ਨਾ ਜਾਵਾਂ ਜਾਂ ਕੁਛ ਇਸ ਤਰ੍ਹਾਂ ਦੀ, ਤਾਂ ਫਿਰ ਸਾਈਕਲ ਚਲਾਇਆ ਜਾ ਸਕਦਾ ਜੋ ਬਹੁਤ ਵਧੀਆ ਹੈ, ਜਿਸ ਵਿੱਚ ਜੇ ਤੁਹਾਡੇ ਕੋਲ ਬਾਹਰ ਨਹੀਂ ਨਿਕਲਿਆ ਜਾਂਦਾ ਤਾਂ ਸਟੇਸ਼ਨਰੀ ਸਾਈਕਲ ਘਰ ਵਿੱਚ ਰੱਖ ਕੇ ਵੀ, ਸਾਈਕਲਿੰਗ ਬਹੁਤ ਅਹਿਮ ਹੈ। ਇੱਥੋਂ ਤੱਕ ਕਿ ਕੁਝ ਤਜਰਬੇ ਕੀਤੇ ਜਾ ਚੁੱਕੇ ਨੇ ਕਿ ਜਿਹੜੇ ਟੈਨਿਸ ਖੇਡਦੇ ਰਹਿਣ ਹਫ਼ਤੇ 'ਚ 3 ਵਾਰ,
ਉਹਨਾਂ ਦੀ ਉਮਰ ਬਾਕੀਆਂ ਨਾਲੋਂ 5 ਤੋਂ 8 ਸਾਲ ਵੱਧ ਹੋ ਜਾਂਦੀ ਜੇ ਇੰਨੀ ਲੰਬੀ ਉਮਰ ਪ੍ਰਦਾਨ ਯਾਨੀ ਇਹ ਕਰ ਦਿੰਦੀ ਜੇ ਗੇਮ। ਹੁਣ ਤੁਸੀਂ ਕਈ ਹੁੰਦੇ ਨੇ ਪੱਠਿਆਂ ਦੀ ਕੋਈ ਬਹੁਤੀ ਖਿੱਚਦੀ ਨਹੀਂ ਕਰ ਸਕਦੇ ਤਾਂ ਫਿਰ ਜੋ ਐਡਵਾਈਸ ਕੀਤਾ ਜਾਂਦਾ ਕਿ ਚਲੋ ਜੀ ਬਾਜ਼ਾਰ ਤੁਸੀਂ ਰੂਟੀਨ ਬਣਾਓ, ਰੋਜ਼ ਜਾਣਾ ਤੇ ਲਿਫਾਫੇ ਭਰ ਕੇ ਸਾਈਡਾਂ ਤੇ ਇਸ ਤਰ੍ਹਾਂ ਚੁੱਕ ਕੇ ਜੇ ਤੁਰਦੇ ਆਓ ਤਾਂ ਉਹ ਤੁਹਾਨੂੰ ਜਿਹੜੀਆਂ ਤੁਹਾਡੇ ਮੋਢਿਆਂ ਦੀ ਤੇ ਬਾਂਹ ਦੀ ਉਹ ਕਸਰਤ ਨਾਲੇ ਤੁਹਾਡੀ ਰੀੜ੍ਹ ਦੀ ਹੱਡੀ ਤੇ ਵੀ ਉਹ ਬੜੀ ਉਨੀ ਕੀ ਕਸਰਤ ਤਗੜੀ ਜੇ ਕਿ ਉਹ ਤੁਸੀਂ ਚੁੱਕ ਕੇ ਆ ਰਹੇ ਹੋ, ਸੋ ਇਹ ਪੱਠਿਆਂ ਦੀ ਮਜ਼ਬੂਤੀ ਲਈ ਜ਼ਰੂਰੀ ਜੇ। ਜਿਹੜੇ ਤੈਰ ਸਕਦੇ ਹੋਣ ਉਹ ਤਾਂ ਕਮਾਲ ਹੀ ਕਰਨਗੇ, ਕਿਉਂਕਿ ਤੈਰਨਾ ਜੇ ਨਹੀਂ ਵੀ ਆਉਂਦਾ ਤਾਂ ਕਿਹਾ ਜਾਂਦਾ ਜੇ ਕਿ ਤੁਸੀਂ ਵੈਸੇ ਹੀ ਕੋਨੇ ਤੇ ਫੜ ਕੇ ਤੇ ਆਪਣੇ ਇਸੇ ਤਰ੍ਹਾਂ ਹੱਥ ਪੈਰ ਯਾਨੀ ਮਾਰਦੇ ਰਹੋ ਜੇ ਵਿੱਚ, ਤਾਂ ਵੀ ਤੁਹਾਡੀ ਕਾਫੀ ਜੁਆਇੰਟਸ ਜਿਹੜੇ ਉਹ ਸੁਰੱਖਿਅਤ ਰਹਿੰਦੇ ਨੇ, ਜੋੜਾਂ ਤੇ ਭਾਰ ਨਹੀਂ ਪੈਂਦਾ। ਸੋ ਬਹੁਤ ਸਾਰੇ ਉਹ ਕੇਸ ਜਿਹੜੇ ਨਹੀਂ ਬਹੁਤਾ ਤੁਰ ਸਕਦੇ ਉਹਨਾਂ ਨੂੰ ਇੰਪਰੂਵਮੈਂਟ ਇਸ ਤਰ੍ਹਾਂ ਸਵਿਮਿੰਗ ਪੂਲਸ ਦੇ ਵਿੱਚ ਸਾਈਡ ਤੇ ਹੀ ਜੇ ਕਰਕੇ ਉਹ ਇਸ ਤਰ੍ਹਾਂ ਮੂਵਮੈਂਟ ਕਰੀ ਜਾਣ ਤੇ ਕਾਫੀ ਉਹਨਾਂ ਵਿੱਚ ਵੀ ਬਹੁਤ ਸਾਰੀਆਂ ਬਿਮਾਰੀਆਂ ਵਿੱਚ ਫਾਇਦਾ ਦੇਖਿਆ ਗਿਆ। ਬਿਲਕੁਲ ਇੰਜੀ ਤੁਸੀਂ ਯੋਗ ਕਰਨਾ, ਆਪਣੀ ਸਾਹ ਤੇ ਕੇਂਦਰਿਤ ਹੋਣਾ, ਧਿਆਨ ਲਾਉਣਾ, ਇਹ ਸਾਰੀਆਂ ਹੀ ਚੀਜ਼ਾਂ ਨੇ ਕਿ ਜਿਹੜੀਆਂ ਤੁਹਾਨੂੰ ਫਾਇਦਾ ਦਿੰਦੀਆਂ ਨੇ। ਯਾਨੀ ਜਿਹੜੀ ਔਸਤਨ ਦਿਲ ਵਾਸਤੇ ਵਧੀਆ ਕਸਰਤ ਹੁੰਦੀ ਜੇ 150 ਮਿੰਟ ਦੀ, ਯਾਨੀ ਅੱਧਾ ਘੰਟਾ ਰੋਜ਼ ਹਫਤੇ ਵਿੱਚ 5 ਦਿਨ, ਤੋ 150 ਮਿੰਟ ਤੁਸੀਂ ਹਰ ਹਫਤੇ ਕਰਨੇ ਹੁੰਦੇ ਨੇ। ਸੋ ਜੇ ਅੱਧਾ ਘੰਟਾ ਰੋਜ਼ ਤਗੜੀ ਕਸਰਤ ਹੋ ਜਾਵੇ ਤਾਂ ਬਹੁਤ ਕਮਾਲ ਹੈ। ਜਿਹਦੇ ਵਿੱਚ ਐਡ ਆਨ ਕਰੋ 10 ਮਿੰਟ ਪੱਠਿਆਂ ਦੀ ਕਸਰਤ, ਯਾਨੀ ਇਹੀ ਜੋ ਮੈਂ ਤੁਹਾਨੂੰ ਦੱਸਿਆ ਕਿ ਖਿੱਚ ਪਾਉਣ ਵਾਲੀ, ਇਹ ਬਹੁਤ ਫਾਇਦਾ ਜੇ। ਸੋ ਇਹ ਸਾਰੀਆਂ ਚੀਜ਼ਾਂ ਦੇ ਨਾਲ ਜੇ ਕਿਸੇ ਵੇਲੇ ਕਸਰਤ ਦੇ ਨਾਲ ਛਾਤੀ 'ਚ ਦਰਦ ਜਾਂ ਸਾਹ ਚੜਨ ਲੱਗ ਜਾਏ, ਤੁਰੰਤ ਰੁਕ ਕੇ ਇਮੀਡੀਏਟਲੀ ਡਾਕਟਰ ਦੀ ਸਲਾਹ ਲੈਣੀ ਜ਼ਰੂਰੀ ਜੇ, ਤਾਂ ਕਿ ਉਹ ਜੇ ਕੋਈ ਕੁਛ ਵੀ ਕੋਈ ਤੁਹਾਨੂੰ ਲੱਗਦਾ ਜੇ ਕਿ ਦਿਲ ਦੀ ਜਾਂ ਕਿਸੇ ਦੀ ਨੁਕਸ ਦਾ ਹੈ ਤਾਂ ਉਹਦੀ ਤੁਰੰਤ ਟ੍ਰੀਟਮੈਂਟ ਹੋ ਸਕੇ। ਜਿਹੜੇ ਕਾਫੀ ਡਿਪਰੈਸਡ ਹੋਣ ਜਾਂ ਇਕੱਲੇ ਰਹਿ ਗਏ ਹੋਣ, ਸਾਥੀ ਨਾ ਰਵੇ ਰਿਹਾ ਹੋਵੇ, ਉਹਨਾਂ ਲਈ ਐਡਵਾਈਸ ਕੀਤਾ ਜਾਂਦਾ ਜੇ ਕਿ ਸਿਤਾਰ ਜਾਂ ਗਿਟਾਰ ਸਿੱਖ ਲੈਣ, ਘਰ ਦੇ ਅੰਦਰ ਹੀ ਕੋਈ ਖੇਤੀ ਕੋਈ ਗਮਲੇ ਰੱਖ ਲੈਣ, ਜਾਂ ਪਾਲਤੂ ਜਾਨਵਰ ਨਾਲ ਸਮਾਂ ਬਿਤਾਉਣ, ਨਵੀਂ ਜ਼ਬਾਨ ਸਿੱਖ ਲੈਣ, ਇਹ ਅਹਿਮ ਜੇ ਦੋਸਤਾਂ ਮਿੱਤਰਾਂ ਨੂੰ ਮਿਲਣ, ਬੱਚਿਆਂ ਕੋਲ ਜਾਣ, ਯਾਨੀ ਉਹ ਸਾਥ ਤਾਲਮੇਲ ਬਣਾਉਣਾ ਬਹੁਤ ਅਹਿਮ ਹੈ, ਕਿਉਂਕਿ ਬੰਦੇ ਨੂੰ ਅਸੀਂ ਸੋਸ਼ਲ ਐਨੀਮਲ ਗਿਣਦੇ ਹਾਂ, ਇਕੱਲਾ ਰਹਿਣਾ ਬੰਦੇ ਨੂੰ ਲਗਭਗ ਖਤਮ ਹੀ ਕਰ ਜਾਂਦਾ ਜੇ। ਸੋ ਅਸੀਂ ਦੋਸਤ ਜ਼ਰੂਰ ਰੱਖਣੇ ਚਾਹੀਦੇ ਨੇ, ਜਿਨ੍ਹਾਂ ਨਾਲ ਦਿਲ ਫਰੋਲ ਲਿਆ ਜਾਏ ਤਾਂ ਬਹੁਤ ਕੁਛ ਅਸੀਂ ਸਿਹਤਮੰਦ ਰੱਖਣ ਲਈ ਮਿਲ ਜਾਂਦਾ ਹੈ। ਬਿਲਕੁਲ ਮੈਮ, ਇੱਕ ਲਾਸਟ ਸਵਾਲ ਮੇਰਾ ਇਹ ਰਹੇਗਾ ਕਿ ਅਕਸਰ ਬਜ਼ੁਰਗਾਂ ਨੂੰ ਇਹ ਸ਼ਿਕਾਇਤ ਹੁੰਦੀ ਹੈ ਕਿ ਜਦੋਂ ਉਹ ਉੱਠਦੇ ਬਹਿੰਦੇ ਨੇ ਜਾਂ ਆਪਣੇ ਸਰੀਰ ਦੀ ਕੋਈ ਮੂਵਮੈਂਟ ਕਰਦੇ ਨੇ ਤਾਂ ਉਹਨਾਂ ਦੇ ਸਰੀਰ 'ਚੋਂ ਪਟਾਕੇ ਜਾਂ ਕੜਾਕੇ ਨਿਕਲਦੇ ਨੇ, ਸੋ ਇਸ ਦਾ ਕੀ ਕਾਰਨ ਹੈ, ਕਿਉਂ ਇਹ ਪ੍ਰੋਬਲਮ ਜਿਹੜੀ ਜ਼ਿਆਦਾਤਰ ਵੇਖੀ ਜਾਂਦੀ ਹੈ? ਪਹਿਲਾਂ ਤਾਂ ਸ਼ਬਦ ਹੀ ਮੈਂ ਨਹੀਂ ਵਰਤਦੀ, 50 ਸਾਲ ਤੇ ਬਜ਼ੁਰਗ ਬਿਲਕੁਲ ਵੀ ਕੋਈ ਨਹੀਂ ਹੁੰਦਾ। ਸੋ ਮੈਨੂੰ ਕੋਈ ਐਵੇਂ ਲਾੜੀ ਨਾ ਪਵੇ ਆ ਕੇ ਵੀ ਤੁਸੀਂ ਕਿਵੇਂ ਸਾਨੂੰ ਇਹ ਸ਼ਬਦ ਵਰਤ ਦਿੱਤਾ। ਹੁਣ ਤਾਂ 70 ਤੇ ਵੀ ਕਿਹਾ ਜਾਂਦਾ ਜੇ ਕਿ 70 ਟੱਪੇ ਹੋ ਤੇ ਬਜ਼ੁਰਗ ਹੈ, ਸੋ ਅਸੀਂ ਤਾਂ ਜਵਾਨਾਂ ਲਈ ਹੀ ਗੱਲ ਕਰ ਰਹੇ ਹਾਂ, 30 ਸਾਲ ਤੱਕ ਤਾਂ ਉਹ ਬਚਪਨ ਹੀ ਗਿਣੀ ਜਾਂਦੇ ਨੇ। ਸੋ ਇਸ ਕਾਰਨ ਜਿਹੜੇ ਇਹ ਕੜਾਕੇ ਨਿਕਲਣ ਦਾ ਮਤਲਬ ਹੁੰਦਾ ਜੇ ਕਿ ਤੁਹਾਡੇ ਜਿਹੜੇ ਜੋੜਾਂ ਨੂੰ ਨਾਲ ਜੋੜਨ ਵਾਲੀ ਦੋ ਹੱਡੀਆਂ ਨੂੰ ਜਿਹੜਾ ਹੁੰਦਾ ਜੇ ਲਿਗਾਮੈਂਟ, ਉਹ ਵੀ ਖਿੱਚਿਆ ਜਾਂਦਾ ਜੇ, ਉਸ ਸਦਕਾ ਇਹ ਸਾਰਾ ਕੁਛ ਹੁੰਦਾ ਜੇ, ਜਿਹਨੂੰ ਆਮ ਸ਼ਬਦਾਂ ਵਿੱਚ ਅਸੀਂ ਇਹ ਲੋਕ ਕਹਿਣ ਲੱਗ ਜਾਂਦੇ ਨੇ ਸਾਡੀ ਗਰੀਸ ਖਤਮ ਹੋ ਗਈ ਜੇ। ਸੋ ਉਹ ਘੱਸ ਜਾਂਦੀਆਂ ਨੇ ਹੱਡੀਆਂ ਇੰਨੇ ਚਿਰਾਂ ਦੇ ਬਾਅਦ ਜਿਨ੍ਹਾਂ ਨੂੰ ਰੈਗੂਲਰ ਮੂਵਮੈਂਟ ਵਿੱਚ ਨਹੀਂ ਰੱਖਿਆ ਗਿਆ। ਸੋ ਜੇ ਰੈਗੂਲਰ ਮੂਵਮੈਂਟ ਅਸੀਂ ਕਰਦੇ ਰਹੀਏ ਇਹਨਾਂ ਜੋੜਾਂ ਦੀ, ਤਾਂ ਫਿਰ ਇਹ ਆਵਾਜ਼ਾਂ ਹੌਲੀ ਹੌਲੀ ਬੰਦ ਹੋ ਜਾਂਦੀਆਂ ਨੇ, ਠੀਕ ਹੋ ਜਾਂਦੀਆਂ ਨੇ। ਪਰ ਜੇ ਕੁਛ ਇਸ ਤਰ੍ਹਾਂ ਦੀ ਚੀਜ਼ ਹੋ ਗਈ ਹੈ ਤਾਂ ਇਹਦੀ ਮੈਡੀਕਲ ਟ੍ਰੀਟਮੈਂਟ ਹੈ, ਦਵਾਈਆਂ ਨਾਲ ਵੀ, ਕੁਛ ਵੱਖਰੀ ਕਿਸਮ ਦੀਆਂ ਕਸਰਤਾਂ ਵੀ ਨੇ, ਕੁਝ ਮਸ਼ੀਨਾਂ ਦੇ ਨਾਲ ਕਰਾਈਆਂ ਜਾਂਦੀਆਂ ਕਸਰਤਾਂ ਵੀ ਨੇ ਜਿਨ੍ਹਾਂ ਨਾਲ ਇਹ ਚੀਜ਼ ਤੇ ਇੰਪਰੂਵ ਕੀਤਾ ਜਾ ਸਕਦਾ। ਸੋ ਕਹਿ ਸਕਦੇ ਹਾਂ ਕਿ ਜੇਕਰ ਅਸੀਂ ਰੈਗੂਲਰ ਵਿੱਚ ਕਸਰਤ ਕਰਦੇ ਹਾਂ ਅਤੇ ਸਿਹਤਮੰਦ ਚੀਜ਼ਾਂ ਖਾਂਦੇ ਹਾਂ ਤਾਂ ਅਸੀਂ ਆਪਣੇ ਨੂੰ ਬਿਲਕੁਲ ਫਿੱਟ ਰੱਖ ਸਕਦੇ ਹਾਂ। ਬਿਲਕੁਲ, ਤੇ ਮੈਂ ਦੋ ਬਹੁਤ ਅਹਿਮ ਜਿਹਨੂੰ ਅਸੀਂ ਕਹਿ ਸਕਦੇ ਹਾਂ ਰਾਮਬਾਣ ਇਲਾਜ, ਉਹ ਜੇ ਸ਼ੁਕਰਾਨਾ ਕਰਨਾ ਤੇ ਚੜ੍ਹਦੀ ਕਲਾ ਵਿੱਚ ਰਹਿਣਾ। ਬਿਲਕੁਲ, ਕਾਰਨ ਇਹ ਕਿ ਸਾਨੂੰ ਭੁੱਲ ਜਾਂਦਾ ਜੇ ਕਿ ਸਾਡੇ ਬਹੁਤ ਸਾਰੇ ਬੇਅੰਤ ਮੌਤਾਂ ਜੋ ਸਾਡੀ ਲਹੂ ਪੀਣੀਆਂ ਸੜਕਾਂ ਨੇ ਜਿਹੜੀ ਭਰ ਜਵਾਨੀ ਵਿੱਚ,
ਸਾਡੇ ਬਹੁਤ ਸਾਰੇ ਬੱਚਿਆਂ ਨੂੰ ਲੈ ਜਾਂਦੀਆਂ ਨੇ। ਇਹੀ ਕਾਰਨ ਹੈ ਕਿ ਇਸ ਉਮਰ ਤੱਕ ਪਹੁੰਚਣਾ ਹੀ ਆਪਣੇ ਆਪ ਵਿੱਚ ਬਹੁਤ ਅਹਿਮ ਗੱਲ ਜੇ, ਜਿਸ ਤਰੀਕੇ ਦੇ ਅੱਜ ਕੱਲ੍ਹ ਏਡਸ ਦੀਆਂ ਬਿਮਾਰੀਆਂ ਜਾਂ ਹੋਰ ਹੈਪੇਟਾਈਟਿਸ ਦੀਆਂ ਬਿਮਾਰੀਆਂ ਜਾਂ ਅਨੇਕ ਰੋਗ ਨੇ, ਕੈਂਸਰ ਤੱਕ, ਜਿਹੜੇ ਸਾਨੂੰ ਚੱਬੀ ਜਾਂਦੇ ਨੇ, ਇਸ ਉਮਰ ਤੱਕ ਪਹੁੰਚਣ ਹੀ ਨਹੀਂ ਦਿੰਦੇ। ਤੋ ਜਿਹੜੇ 50 ਟੱਪਦੇ ਨੇ, ਪਹਿਲਾਂ ਤਾਂ ਉਹਨਾਂ ਨੂੰ ਹਰ ਰੋਜ਼ ਸ਼ੁਕਰ ਕਰਨਾ ਚਾਹੀਦਾ ਹੈ, ਕਿਉਂਕਿ ਬਹੁਤ ਨੇ ਜਿਨ੍ਹਾਂ ਦੀ ਨਜ਼ਰ ਚੱਲਣੀ ਹੈ, ਰੋਜ਼ ਚਲੀ ਜਾਣੀ ਹੈ, ਕਿਸੇ ਦਾ ਸੁਣਨਾ ਰਹਿ ਜਾਣਾ, ਕਿਸੇ ਦਾ ਪਾਸਾ ਮਾਰਿਆ ਜਾਣਾ। ਜੇ 50 ਸਾਲ ਤੱਕ ਸਹੀ ਸਲਾਮਤ ਪਹੁੰਚ ਚੁੱਕੇ ਹੋ ਤਾਂ ਸਿਰਫ ਸ਼ੁਕਰ ਹੀ ਕਰ ਸਕਦੇ ਹੋ ਕਿ ਸ਼ੁਕਰ ਹੈ ਅਸੀਂ ਇਹ ਉਮਰ ਟੱਪੇ ਆ। ਤਾਂ ਤੁਸੀਂ ਅੰਦਾਜ਼ਾ ਲਾ ਲਓ ਕਿ ਜਿਹੜਾ 60 ਟੱਪ ਗਿਆ ਉਹਨੂੰ ਤਾਂ ਫਿਰ ਸਾਰਾ ਦਿਨ ਇੱਕੋ ਹੀ ਸ਼ਬਦ ਹੋਣਾ ਚਾਹੀਦਾ, ਧੰਨਵਾਦ ਰੱਬਾ ਅਸੀਂ ਇੱਥੇ ਤੱਕ ਪਹੁੰਚੇ ਹਾਂ। ਤੇ ਜਿਹੜੇ 70 ਵੀ ਟੱਪ ਚੁੱਕੇ ਉਹਦੇ ਤੇ ਤਾਂ ਕੁਦਰਤ ਦੀ ਖਾਸ ਹੀ ਮਿਹਰ ਹੈ, ਤੇ ਜਿਹੜੇ 90 ਤੱਕ ਪਹੁੰਚੇ ਨੇ ਉਹ ਤਾਂ ਬਸ ਫਿਰ ਬੇਸ਼ਕੀਮਤੀ, ਉਹਨਾਂ ਨੂੰ ਸੁਗਾਤ ਮਿਲੀ ਹੋਈ ਹੈ ਤਾਂ ਸਿਰਫ ਹੀ ਖੁਸ਼ ਰਹਿ ਸਕਦੇ ਨੇ, ਉਹਨਾਂ ਨੂੰ ਤਾਂ ਸ਼ਿਕਾਇਤ ਕੋਈ ਹੋਣੀ ਹੀ ਨਹੀਂ ਚਾਹੀਦੀ। ਸੋ ਬਿਲਕੁਲ ਕੋਸ਼ਿਸ਼ ਕਰੀਏ ਚੜ੍ਹਦੀ ਕਲਾ ਵਿੱਚ ਰਹੀਏ ਕਿ ਅੱਜ ਸਵੇਰੇ ਅਸੀਂ ਜਾਗਦੇ ਜਿਉਂਦੇ ਉੱਠੇ ਹਾਂ। ਦੇਖੋ ਮੈਂ ਇੱਕ ਨਿੱਕੀ ਜਿਹੀ ਗੱਲ ਦੇ ਨਾਲ ਹੀ ਖਤਮ ਕਰਾਂਗੀ। ਇੱਕ ਪ੍ਰੋਗਰਾਮ ਹੋ ਰਿਹਾ ਸੀ ਜਿੱਥੇ ਪੁੱਛਿਆ ਗਿਆ ਕਿ ਅਸੀਂ ਤੁਹਾਨੂੰ 3,000 ਮਿਲੀਅਨ ਜੇ ਤੁਹਾਨੂੰ ਰੁਪਏ ਮਿਲ ਜਾਣ ਤਾਂ ਕੀ ਲੈਣੇ ਚਾਹੋਗੇ। ਹੁਣ ਇੰਨਾ ਪੈਸਾ ਦੱਸੋ ਕਿਸਨੇ ਛੱਡਣਾ ਸੀ? ਤੇ ਉਹ ਸਾਰੇ ਦੇ ਸਾਰੇ ਜਿੰਨੇ ਵੀ ਸ਼ੋਅ ਵਿੱਚ ਬੈਠੇ ਸਨ ਸਭਨਾਂ ਨੇ ਕਿਹਾ ਹਾਂਜੀ ਬਿਲਕੁਲ ਲੈਣਾ ਚਾਹਾਂਗੇ, ਵੀ ਉਹਦੇ ਤੇ 1% ਇੰਟਰਸਟ ਨਹੀਂ ਲੱਗੇਗਾ, ਮੁਫ਼ਤੋਂ ਮੁਫ਼ਤ ਜੇ। ਸਾਰਿਆਂ ਨੇ ਹੋਰ ਵੀ ਖਿੜਖਿੜਾ ਕੇ ਕਿਹਾ ਬਿਲਕੁਲ ਲੈਣਾ ਚਾਹਾਂਗੇ, ਬਸ ਇੱਕੋ ਹੀ ਸ਼ਰਤ ਜੇ ਨਾਲ। ਸ਼ਰਤ ਪੁੱਛੀ ਕੀ ਹੈ? ਸ਼ਰਤ ਇਹ ਹੈ ਕਿ ਅਗਲੇ ਦਿਨ ਤੁਸੀਂ ਮਰ ਜਾਣਾ। ਫਿਰ ਉਹ ਇੱਕ ਵੀ ਜਿਣਾ ਮੁੜ ਕੇ ਨਹੀਂ ਰਿਹਾ ਜਿਹਨੇ ਕਿਹਾ ਮੈਂ ਪੈਸੇ ਲੈਣੇ ਨੇ। ਇਹਦਾ ਮਤਲਬ ਸ਼ਾਇਦ ਸਪਸ਼ਟ ਹੋ ਜਾਂਦਾ ਜੇ ਕਿ ਸਭ ਤੋਂ ਕੀਮਤੀ ਚੀਜ਼ ਕੀ ਹੈ। ਇੰਨੇ ਮਿਲੀਅਨ ਰੁਪਏ ਜੇ ਮਿਲ ਵੀ ਜਾਣੇ ਨੇ ਜਿਹਦੇ ਤੇ ਇੰਟਰਸਟ ਵੀ ਨਹੀਂ ਦੇਣਾ, ਤੇ ਮੈਂ ਕਰਨੇ ਕੀ ਨੇ ਜਦ ਮੈਂ ਜਿੰਦਾ ਹੀ ਨਹੀਂ ਰਿਹਾ। ਸੋ ਇੰਨੀ ਕੁ ਗੱਲ ਜੇ ਸਾਨੂੰ ਸਮਝ ਆ ਜਾਵੇ ਕਿ ਅਸੀਂ ਜ਼ਿੰਦਾ ਤਾਂ ਇਸ ਤੋਂ ਵੱਡੀ ਹੋਰ ਕੋਈ ਗੱਲ ਹੋ ਹੀ ਨਹੀਂ ਸਕਦੀ। ਸੋ ਜਿਸ ਦਿਨ ਇੰਨੀ ਕੁ ਗੱਲ ਸਮਝ ਆ ਜਾਏ ਤਾਂ ਫਿਰ ਅਸੀਂ ਬਹੁਤ ਸਾਰੇ ਮਾੜੇ ਤਣਾਓ ਜੋ ਮਨਾਂ ਵਿੱਚ ਸਾਂਭੇ ਨੇ ਉਹ ਸਾਰਿਆਂ ਤੋਂ ਬਚ ਸਕਾਂਗੇ। ਬਿਲਕੁਲ। ਸੋ ਬਹੁਤ ਬਹੁਤ ਧੰਨਵਾਦ ਮੈਮ ਤੁਹਾਡਾ, ਤੁਸੀਂ ਸਾਡੇ ਦਰਸ਼ਕਾਂ ਦੇ ਨਾਲ ਇੰਨੀ ਅਹਿਮ ਜਿਹੜੀ ਜਾਣਕਾਰੀ ਹੈ ਉਹ ਸਾਂਝੀ ਕੀਤੀ ਹੈ। ਸੋ ਅੱਜ ਵੀ ਅਸੀਂ ਹਰ ਵਾਰ ਦੀ ਤਰ੍ਹਾਂ ਇੱਕ ਅਹਿਮ ਮੁੱਦੇ ਉੱਤੇ ਗੱਲਬਾਤ ਕੀਤੀ ਹੈ ਕਿ ਸਾਨੂੰ 50 ਸਾਲ ਦੀ ਉਮਰ ਤੱਕ ਕਿਵੇਂ ਸਿਹਤਮੰਦ ਰਹਿਣਾ ਚਾਹੀਦਾ ਹੈ ਅਤੇ ਕਿਹੜੀਆਂ ਚੀਜ਼ਾਂ ਦਾ ਸੇਵਨ ਕਰਨਾ ਚਾਹੀਦਾ ਅਤੇ ਕਿਹਨਾਂ ਨੂੰ ਸਾਨੂੰ ਨਜ਼ਰਅੰਦਾਜ਼ ਕਰਨਾ ਚਾਹੀਦਾ ਹੈ। ਸੋ ਉਮੀਦ ਕਰਦੇ ਹਾਂ ਸਾਨੂੰ ਅੱਜ ਦੀ ਸਾਡੀ ਪੇਸ਼ਕਸ਼ ਬਿਹਤ ਪਸੰਦ ਆਈ ਹੋਵੇਗੀ। ਫਿਰ ਹਾਜ਼ਰ ਹੋਵਾਂਗੇ ਇੱਕ ਨਵੀਂ ਪੇਸ਼ਕਸ਼ ਦੇ ਨਾਲ। ਤਦ ਤੱਕ ਦਿਲੇ ਮੈਨੂੰ ਦਿਓ ਇਜਾਜ਼ਤ। ਧੰਨਵਾਦ।